मैं समझता है कि अज जी चोन होनी है ये सरदार हरजिंदर सिंह धामी की जी जित है वह यकीनी है और घटो घट मैं समझता कि 50 वोटों के फर्क ना जितने 50 वोटा जा रही लैके जितने सो मैं तो सब उन्होंने भी अपील करदा दूजे धड़ेलिया भी अपील करदा कुलस भी जोड़े हिस्सा बलबीर सिंह जी कुलस वो साढ़े नाल ही कट्ठे तो रहे हैं सो मैं तो उन्होंने भी करदा कि सारा खालसा पंथ सगों कट्ठा हो जाइए और बड़िया बड़िया चुनौतियां ने पहला साढ़े तो हरियाणा कमेटी चली गई फिर उस तो पहला दिल्ली चली गई उस तो पहला जी है वो पटना साहब कमेटी चली गई हजूर साहब कमेटी अगे जी है वो आर एस एस के भारतीय जनता पार्टी के प्रभाव थले है एको ही कमेटी रह गई है एक कमेटी रह गई है खालसा पंथ के कोल मैं उन्होंने भी बेनती करनी चाहना कि इनू आप बचा लिए जे पंजाब दे विच सिखां दी होंद रहनी है वो श्रोमणी गुरद्वारा प्रबंधक कमेटी तो श्री अकाल तख्त साहब का करके रहनी है। दूसरी मेरी बेनती है कि अकाली दल जो श्रोमणी अकाली दल है वो पंजाब का वारस है पंजाब की लड़ाई जो किसी ने लड़ी है तो श्रोमणी अकाली दल ने लड़ी है जे सब तो पहला गुरद्वारों की आजादी की लड़ाई लड़ी है जो आजादी की लड़ाई चल रही थी तो वह श्रोमणी गुरद्वारा प्रबंधक कमेटी ने तो अकाली दल ने रल के लड़ी है वो सब तो पुरानिया पार्टियां ने मैं बेनती करनी चाहना हूँ ये दाले सेंटर भी होया आर एस एस भी हो विरोधी भी होया आप वालों के दिल च भी ये गल आ एक संस्था रह गई आ फिर अपने आप सिंह साहब भी लाया करेंगे भावें कोई अपना मर्यादा मनता ज नहीं मनता मैंबर श्रोमणी कमेटी का जो जहाँ मर्जी आप बना लाँगे तो मर्यादा भी जिहोजी मर्जी बना लाँगे जे सिखा की मर्यादा जे सिखा के जड़े असूल ने उहदे तो श्रोमणी गुरद्वारा प्रबंधक कमेटी पासे कर लेंगे आ जिस तरह एक झूठ मार लिया बदलाव आ गया है की बदलाव आया दसो मैं सारे बैठे जे दसो मैनू एक बदलाव की गल दसो एक बदलाव की मैनू गल दसो भी की आया बदलाव पंजाब तो उजड़ चलिया नौजवान सारा बाहर नू भज चलिया और इतने नौकरी है नहीं गई रोज़ टीचरों जुत्तियां वजदियां ने रोज़ अपने कनैक्टर जड़े हड़ताल करते हैं पता टेंकी तो लाने वास्ते आने आ जाओ थले आ जाओ तो टेंकी दे तो हूँ रोज़ हजार बंदे टेंकी से चढ़ रहे हूँ नहीं इन्हों पता लगता भी टेंकी से चढ़ रहे बंदे हूँ आप घोगल कहने बन के आप कन्ना जरूर लिया है आप दिखता ही कोई नहीं गा आप बंद मंगा नहीं हल करते पानी का मसला आ गया एस वाई एल का मसला आया अज क्यों नहीं खब खलो के उत्थे उन्हें आख्या भी मैं मतलब नहीं जान देना पानी जिहड़ा बाहर आ अपील करनी चाहना हाथ जोड़ के मेरी अपील आ के आप लड़ते रहना कि जे लड़ना तो सांझे दुश्मनी लड़िए जिहड़ा पंजाब नूं खत्म कर रहे आ नशे इत्थे जिहड़े प्रभार कर रहे आ उहदे वास्ते लड़िए जिहड़े किसानी ते जवानी नूं मार रहे आ उहदी अज लड़ाई लड़न की लोड़ हैगी अज आपस में लड़न की कोई लोड़ नहीं हैगी मैं तुहानूं दस्सां आप क्यों लड़ते आपस अजकल परिवार मेरे ख्याल पाट रहे और तुसी वेखो बाहरला कल्चर इत्थे अडॉप्ट कर रहे अपने बजुर्गों नूं नहीं पुछ रहा अपने भरावां नूं लोग डर रहे और पत्नी जिहड़ी है वह अपने घर वाले नूं मरवा रही है खबरां तो रोज़ आप पढ़ रहे हैं लेकिन साडा जिहड़ा सभ्याचार आ साडा पुराना सिधांत आ आप उस सिधांत नूं उस सभ्याचार नूं पंजाब नूं कायम रखीए जो रखांगे तो पंजाब रहूगा जे अकाली दल रहूगा तो पंजाब की शान रहूगी अकाली दल ने सारे लड़े ने मोर्चे जिन्हें लड़े भाई साहब काफ़ी विरोध भी देखने को मिलता है जो गल कर लीए तो जो परफॉर्मा सीगा 21 साल की उम्र जो है वोट पाउन की है तो जे आम संविधान की गल कर लीए तो 18 साल की उम्र हैगी प्रधान साहब ने भी इस चीज़ की गल हुई कि सरकार नहीं चाहदियां या कितने आप समझाने नहीं चाहिए गुरबाणियां दी मन जानत सब बात जानत ही औगण करे काहे की कुछ लात हाथ दीप कुएं परे हाथ दीवा फड़िया हो तो खूह छाल मारी जाए वो तो साडा कोई कसूर नहीं गा ने 18 साल वोटा पाने और देना चाहिए और सरकार दे अपने पैमाने ने सरकार सानू पंजाब चो जाड़ना एक नैरेटिव बनाता पंजाब च कुछ नहीं रह गया पंजाब च नशा हो गया
ਪੰਜਾਬ ਚ ਲਾ ਐਂਡ ਆਰਡਰ ਖਤਮ ਹੋ ਗਿਆ, ਇਹ ਤਾਂ ਖਤਮ ਹੋਇਆ ਦਿਖਦਾ ਹੀ, ਰੋਜ਼ ਚੋਰੀਆਂ ਹੁੰਦੀਆਂ ਨੇ। ਭਾਈ ਸਾਹਿਬ ਬੀਬੀ ਜੀ ਨੂੰ ਕੋਈ ਸਲਾਹ ਦੇਣਾ ਚਾਹੋਗੇ ਤੁਸੀਂ ਵੀ? ਉਹਨਾਂ ਨੇ ਲੰਬਾ ਸਮਾਂ ਕੰਮ ਕੀਤਾ ਸੀ, ਉਹਨਾਂ ਨੇ ਵੱਲੋਂ ਲਗਾਤਾਰ ਜਿਹੜਾ ਦੋ ਘੰਟੇ ਰਹਿ ਗਿਆ ਜੀ। ਉਹ ਸਾਡੀ ਭੈਣ ਆ, ਸਾਡੀ ਭੈਣ ਅਸੀਂ ਇਕੱਠੇ ਰਹੇ ਹਾਂ। ਹਾਂਜੀ, ਭੁਲਸ ਸਾਹਿਬ ਸਾਡੇ ਭਰਾ ਹੈ। ਮੈਂ ਨਾ ਵੀ ਅੱਜ ਰਾਮ ਰੌਣੀ ਦੀ ਜਿਸ ਤਰ੍ਹਾਂ ਲੜਾਈ 'ਚੋਂ ਤੀਰ ਮਾਰਿਆ ਸੀ ਨਾ, ਉਹ ਆਣ ਕੇ ਉਹਨਾਂ ਸੁਣਿਆ ਦਿੱਤਾ ਸੀ ਵੀ ਹੁਣ ਸਿੱਖੋ ਰਲ ਜਾਓ ਨਾ। ਇੱਥੋਂ ਇੱਥੋਂ ਬਾਹਰੋਂ ਸਿੱਖਾਂ ਦੇ ਜਿਹੜੇ ਲੜੇ ਸਿੱਖ ਸੀ ਨਾ, ਉਹਨਾਂ ਨੂੰ ਅੰਦਰਲੇ ਸਿੱਖਾਂ ਨੇ ਮਤਲਬ ਜਦੋਂ ਤੀਰ ਮਾਰਿਆ ਉਹਨਾਂ, ਅਸੀਂ ਤੁਹਾਡੇ ਨਾਲ ਜੋ ਹੁਣ ਨਾ ਤੁਸੀਂ ਮਤਲਬ ਘਬਰਾਇਆ ਜੇ ਆਪਾਂ ਇਕੱਲਾ ਜਿੱਤ ਜਾਵਾਂਗੇ। ਮੈਂ ਇਹਨੂੰ ਆਉਣਾ ਰਾਮ ਰੌਣੀ ਵਾਲੀ ਲੜਾਈ ਜੇ ਅੱਜ ਸਿੱਖਾਂ ਦੀ, ਅੱਜ ਉਹ ਵੀ ਸਾਡੇ ਨਾਲ ਆਉਣ, ਅਸੀਂ ਉਹਨਾਂ ਨੂੰ ਸਤਿਕਾਰ ਦੇਵਾਂਗੇ। ਜੇ ਕੋਈ ਅਹੁਦਿਆਂ ਦੀ ਗੱਲ ਆ ਤਾਂ ਉਹ ਵੀ ਬਹਿ ਕੇ ਇੱਥੇ ਨਜਿੱਠ ਲੈਣ, ਗੱਲ ਅਹੁਦਿਆਂ ਦੀ ਹੋਰ ਲੜਾਈ ਕਾਹਦੀ ਆ ਦੱਸੋ, ਉਹ ਵੀ ਇੱਥੇ ਬਹਿ ਕੇ ਨਜਿੱਠ ਲਾਂਗੇ, ਸਾਡੇ ਭਰਾ ਨੇ। ਤੁਸੀਂ ਮੰਨਦੇ ਹੋ ਕਿ ਲੜਾਈ ਜਿਹੜੀ ਆ ਅਹੁਦਿਆਂ ਦੀ ਹੈਗੀ ਆ, ਪਰ ਜਿਹੜੇ ਮੁੱਦੇ ਹੈਗੇ ਨੇ ਭਾਈ ਸਾਹਿਬ ਜੀ, ਉਹ ਮੁੱਦਿਆਂ ਦੇ ਉੱਤੇ ਕੋਈ ਨਹੀਂ ਗੱਲ ਹੁੰਦੀ? ਮੁੱਦਾ ਦੱਸੋ ਕਿਹੜਾ ਭਾਈ ਸਾਹਿਬ ਜੀ? ਬੰਦੀ ਸਿੰਘਾਂ ਦਾ ਬੜਾ ਵੱਡਾ ਮੁੱਦਾ, ਉਹਨਾਂ ਦੀ ਭੈਣ ਜੀ ਜਿਹੜੀ ਆ ਬਲਵੰਤ ਸਿੰਘ ਰਾਜੋਆਣਾ ਦੀ, ਮੈਂ 8 ਸਾਲ ਜੇਲ੍ਹ ਕੱਟੀ ਆ ਸਾਹਮਣੇ ਦੇ ਕੇ, ਮੈਂ ਕਿਸੇ ਤੇ ਦੋਸ਼ ਦਿੱਤੀ ਜਾਵਾਂ ਤੇ ਮੈਨੂੰ ਕਿਸੇ ਨੇ ਛਡਾਇਆ ਨਹੀਂਗਾ, ਅਸੀਂ ਲੜਾਈ ਨਹੀਂ ਲੜੀ ਸੀ ਸਾਹਮਣੇ ਦੇ ਕੇ ਭਾਈ ਸਾਹਿਬ, ਸਾਹਮਣੇ ਦੇ ਕੋਈ ਆ ਟੈਂਕੀ ਤੇ ਸਾਡਾ ਮੋਰਚਾ, ਅਸੀਂ ਲੜਾਈ ਲੜੀ ਸੀ ਤੇ ਸਾਨੂੰ ਉਹਨੇ ਉਹਦੀ ਸਜ਼ਾ ਜਿਹੜੀ ਆ ਉਹ ਮਿਲੀ ਆ, ਠੀਕ ਆ ਅਸੀਂ ਭੁਗਤੀ ਆ, ਔਰ ਸਾਡੇ ਭਰਾ ਉਹਨਾਂ ਸਜ਼ਾ ਭੁਗਤ ਲਈ ਆ, ਅਸੀਂ ਜਿਹੜਾ ਰੌਲਾ ਪਾਉਣੇ ਅਸੀਂ ਆਨੇ ਠੀਕ, ਉਹਨਾਂ ਗਲਤ ਗਲਤ ਕੀ ਉਹਨਾਂ ਜਜ਼ਬਾਤ ਚ ਆਣ ਕੇ ਕੋਈ ਗਲਤ ਉਹਨਾਂ ਨੇ ਕੋਈ ਕਦਮ ਚੁੱਕਿਆ ਤੇ ਉਹਨਾਂ ਨੂੰ ਸਜ਼ਾ ਭੁਗਤ ਲਈ ਛੱਡ ਦਿਓ, ਉਹਨਾਂ ਨੂੰ ਉਹਦੇ ਸਾਡਾ ਤਾਂ ਕੋਈ ਕਸੂਰ ਨਹੀਂ, ਅਸੀਂ ਤਾਂ ਰੌਲਾ ਪਾਉਣੇ ਆ ਵੀ ਉਹਨਾਂ ਨੂੰ ਛੱਡੋ। ਉਹਨਾਂ ਦੀ ਭੈਣ ਜੀ ਕਹਿੰਦੇ ਕਿ ਸਿੱਖ ਆਗੂ ਵੀ ਜਿਹੜੇ ਆ ਮਤਲਬ ਉਹ ਗੱਲ ਪਹੁੰਚਾਉਣ ਚ ਸਮਰੱਥ ਨਹੀਂ ਰਹੇ, ਉਹਨਾਂ ਨੇ ਗੱਲ ਨਹੀਂ ਪਹੁੰਚਾਈ, ਕਹਿੰਦੇ ਪ੍ਰਧਾਨ ਸਾਹਿਬ ਨੂੰ ਡੀਸੀ ਟਾਈਮ ਨਹੀਂ ਦੇ ਰਹੇ, ਜੇ ਗੱਲ ਨਹੀਂ ਗਈ ਇੱਕ ਮਿੰਟ ਪਹੁੰਚਾਈ ਤਾਂ 14 ਸਾਲ ਤੋਂ ਜਿਹੜੀ ਉਹ ਰਿਟ ਕੀਤੀ ਆ ਫਿਰ ਫਾਂਸੀ ਕਿਉਂ ਨਹੀਂ ਲੱਗੀ ਦੱਸੋ, ਲੱਗੀ ਫਾਂਸੀ? ਅਸੀਂ ਰਿਟ ਕੀਤੀ ਨਾ ਸ਼੍ਰੋਮਣੀ ਕਮੇਟੀ ਨੇ, ਫਿਰ ਲਾ ਕੇ ਵਿਖਾਉਂਦੇ ਫਾਂਸੀ ਹੋ ਕੇ, ਇਹ ਗੱਲਾਂ ਕਰਨ ਵਾਲੀਆਂ ਹੁੰਦੀਆਂ ਨੇ, ਜਜ਼ਬਾਤੀ ਗੱਲਾਂ ਨੇ, ਉਹ ਸਾਡੀ ਭੈਣ ਆ, ਅਜੇ ਹੋ ਸਕਦਾ ਵੀ ਕਈ ਗੱਲਾਂ ਦੇ ਤਜਰਬੇ ਉਹਨਾਂ ਨੂੰ ਘੱਟ ਹੋਣ, ਜਦੋਂ ਜੇਲ੍ਹਾਂ ਕੱਟ ਆਈਏ ਨਾ, ਜਦੋਂ ਕੁੱਟਾਂ ਖਾ ਆਈਏ, ਪੁੱਠੇ ਚੰਗੇ ਜਾਈਏ। ਆ ਹੋਰ ਵੀ ਮੈਂ ਇੱਕ ਗੱਲ ਤੁਹਾਡੇ ਮਾਧਿਅਮ ਵਿੱਚ ਕਹਿਣਾ ਚਾਹੁੰਦਾ, ਕਈ ਵਟਸਐਪ ਦੇ ਸ਼ੇਅਰ ਆ, ਅੱਜ ਪੰਥਕ ਪਰਿਵਾਰਾਂ ਨੂੰ ਗਦਾਰ ਕਹਿੰਦਾ ਆ, ਮੈਂ ਸਮਝਦਾ ਸਰਕਾਰੀ ਟਾਊਟ ਨੇ ਜਿਹੜੇ ਸ਼ਹੀਦਾਂ ਦੇ ਪਰਿਵਾਰਾਂ ਨੂੰ ਜਿਹੜੇ ਗਲਤ ਕਹਿੰਦੇ ਆ, ਜਿਹੜੇ ਗਦਾਰ ਕਹਿੰਦੇ ਆ, ਜਿਹੜੇ ਕਈ ਫੇਕ ਆਪਣੀਆਂ ਆਈਡੀਆਂ ਬਣਾ ਕੇ ਕਹਿੰਦੇ ਆ, ਉਹ ਕੌਮ ਦੇ ਸਭ ਤੋਂ ਵੱਡੇ ਗਦਾਰ ਜੇ, ਜਿਹੜੇ ਅੱਜ ਖਾਲਸਾ ਪੰਥ ਨੂੰ, ਅੱਜ ਸੰਤ ਕਰਤਾਰ ਸਿੰਘ ਦੇ ਪਰਿਵਾਰ ਨੂੰ, ਭਾਈ ਅਮਰੀਕ ਸਿੰਘ ਦੇ ਪਰਿਵਾਰ ਨੂੰ, ਸੰਤ ਜਰਨੈਲ ਸਿੰਘ ਦੇ ਪਰਿਵਾਰ ਨੂੰ, ਔਰ ਸ਼ਹੀਦਾਂ ਦੇ ਪਰਿਵਾਰਾਂ ਨੂੰ ਜਿਹੜੇ ਗਲਤ ਕਹਿੰਦੇ ਗਾਲਾਂ ਕੱਢਦੇ ਆਈਡੀਆਂ 'ਤੇ, ਸਭ ਤੋਂ ਵੱਡੇ ਟਾਊਟ ਹਿੰਦੁਸਤਾਨ ਦੀ ਸਰਕਾਰ ਦੇ ਹੈ, ਚਾਹੇ ਉਹ ਇੱਥੇ ਬੈਠੇ ਆ ਚਾਹੇ ਉਹ ਵਿਦੇਸ਼ਾਂ 'ਚ ਬੈਠੇ ਆ। ਮੈਂ ਉਹਨਾਂ ਨੂੰ ਸਰਕਾਰ ਦੇ ਪਿੱਠੂ ਕਹਿਣਾ ਚਾਹੁੰਦਾ, ਸਰਕਾਰ ਦੀਆਂ ਏਜੰਸੀਆਂ ਦੇ ਬੰਦੇ ਕਹਿਣਾ ਚਾਹੁੰਦਾ, ਜਿਹੜੇ ਸੰਤ ਕਰਤਾਰ ਸਿੰਘ ਦਾ ਵਿਰੋਧ ਕਰਨ, ਜਿਹੜੇ ਸੰਤ ਭਾਈ ਅਮਰੀਕ ਸਿੰਘ ਦੀ ਸ਼ਹੀਦੀ ਦਾ ਵਿਰੋਧ ਕਰਨ, ਜਿਹੜੀ ਮੇਰੇ 8 ਸਾਲ ਦੀ ਜੇਲ੍ਹ ਕੱਟੀ ਉਹਦਾ ਵਿਰੋਧ ਕਰਨ, ਔਰ ਜਿਹੜੇ ਸੰਤ ਜਰਨੈਲ ਸਿੰਘ ਦੇ ਸਿਧਾਂਤ ਨੂੰ ਗਲਤ ਕਹਿਣ, ਜਿਹੜਾ ਸ਼ਹੀਦੀ ਦਾ ਕਨਸੈਪਟ ਬਦਲਣਾ ਚਾਹੁੰਦੇ ਨੇ, ਮੈਂ ਉਹਨਾਂ ਨੂੰ ਚੈਲੰਜ ਕਰਕੇ ਕਹਿਣਾ ਚਾਹੁੰਦਾ ਵੀ ਆਓ ਟਾਈਮ ਰੱਖੋ, ਜੇ ਆਪਦੇ ਪਿਓ ਦੇ ਪੁੱਤ ਜੇ ਨਾ, ਜੇ ਆਪਦੇ ਪਿਓ ਦੇ ਪੁੱਤ ਜੇ, ਅਗਲੀ ਨਹੀਂ ਮੈਂ ਗੱਲ ਕਹਿਣੀ ਚਾਹੁੰਦਾ, ਜੇ ਆਪਦੇ ਪਿਓ ਦੇ ਇੱਕੇ ਪਿਓ ਦੇ ਪੁੱਤ ਜੇ, ਤੇ ਆਓ ਅੱਜ ਦਿੱਤੇ ਜਾ ਸਮੁੰਦਰੀ ਹਾਲ 'ਚ, ਆਓ ਸਾਡੇ ਨਾਲ ਭੂਰੇ ਪਿੰਡ 'ਚ, ਆਓ ਸਾਡੇ ਨਾਲ ਹੋਰ ਕਿਸੇ ਪਿੰਡ 'ਚ, ਸਾਡੇ ਨਾਲ ਬਹਿਸ ਕਰਕੇ ਵੇਖੋ। ਤੁਸੀਂ ਕੁੱਤੇ ਨੂੰ ਸੋਟਾ ਨਹੀਂ ਮਾਰਿਆ, ਤੁਸੀਂ ਇੱਕ ਦਿਨ ਜੇਲ੍ਹ ਨਹੀਂ ਕੱਟੀ, ਤੁਹਾਡਾ ਬੇੜਾ ਬਹਿ ਜੇ, ਤੁਸੀਂ ਜਿਹੜਾ ਪੰਥ ਦੀ ਚਿਹਰਾ ਮੋਹਰਾ ਬਣ ਲੱਗਦਾ ਉਹਨਾਂ ਚਿਹਰਿਆਂ ਨੂੰ ਖਰਾਬ ਕਰਦੇ ਹੋ। ਤੁਸੀਂ ਕੌਮ ਦੇ ਵੱਡੇ ਗਦਾਰ ਜੇ, ਵੱਡੀਆਂ ਚਵਲਾਂ ਨੇ, ਵੱਡੇ ਬੇਈਮਾਨ ਨੇ, ਜਿਹੜਾ ਪੰਥ ਦਾ ਚਿਹਰਾ ਖਰਾਬ ਕਰਨਾ ਚਾਹੁੰਦੇ ਆ। ਮੈਂ ਉਹਨਾਂ ਸਾਰਿਆਂ ਨਾਲ ਜਿਹੜੇ ਝੂਠੀਆਂ ਆਪਣੀਆਂ ਆਈਡੀਆਂ ਬਣਾ ਕੇ ਗਾਲਾਂ ਕੱਢਦੇ ਆ, ਮੈਂ ਉਹਨਾਂ ਸਾਰਿਆਂ ਨੂੰ ਚੈਲੰਜ ਕਰਨਾ ਚਾਹੁੰਦਾ। ਮੈਂ ਮੁੱਖ ਮੰਤਰੀ ਦੀ ਕੁਰਸੀ ਛੱਡੀਏ, ਤੁਸੀਂ ਤਾਂ ਕੰਜਰੋ, ਤੁਹਾਡੇ ਵਰਗੇ ਬੰਦਿਆਂ ਨੂੰ ਕੋਈ ਮੈਂਬਰ ਪੰਚਾਇਤ ਨਹੀਂ ਬਣਾਉਂਦਾ, ਤੁਹਾਡੇ ਵਰਗਿਆਂ ਨੂੰ ਕੋਈ ਸਰਪੰਚ ਨਹੀਂ ਬਣਾਉਂਦਾ, ਤੁਹਾਡੇ ਵਰਗੇ ਤੁਹਾਡੀ ਮਾਂ ਨੂੰ ਕੋਈ ਮਕਾਨੇ ਨਹੀਂ ਗਾ ਖੜਦਾ, ਤੁਸੀਂ ਗੱਲਾਂ ਕਰਦੇ ਜੀ ਉੱਠ ਉੱਠ ਕੇ। ਭਾਈ ਸਾਹਿਬ ਜੀ, ਕਮੀ ਕਿੱਥੇ ਲੱਗਦੀ ਆ ਕਿ ਕਮੀ ਕੀ ਹੈਗੀ, ਕਿਉਂਕਿ ਅਗਰ ਕੌਮ ਹੀ ਇਦਾਂ ਮਤਲਬ ਅੱਟ ਹੋਊਗੀ ਤਾਂ ਕਿੱਦਾਂ ਚੱਲੇਗਾ? ਇਹ ਕੌਮੀ ਨਹੀਂ ਗਏ, ਜਿਹੜੇ ਬੰਦੇ ਇਹੋ ਜਿਹੀਆਂ ਗੱਲਾਂ ਕਰਦੇ ਨਾ ਪੰਥ ਦੇ ਖਿਲਾਫ, ਉਹ ਕੌਮੀ ਨਹੀਂ, ਉਹ ਕੌਮ ਦੇ ਗਦਾਰ ਨੇ ਜਿਹੜੀ ਇਹੋ ਜਿਹੀਆਂ ਗੱਲਾਂ ਕਰਦੇ। ਕਿਹੜੀ ਕੌਮ ਚਾਹੁੰਦੇ ਹੋ? ਜਿਹੜਾ ਸੰਤ ਜਰਨੈਲ ਸਿੰਘ ਦਾ ਵਿਰੋਧ ਕਰਦਾ, ਜਿਹੜਾ ਭਾਈ ਅਮਰੀਕ ਸਿੰਘ ਦਾ ਵਿਰੋਧ ਕਰਦਾ, ਜਿਹੜਾ ਸੰਤ ਕਰਤਾਰ ਸਿੰਘ ਦਾ ਵਿਰੋਧ ਕਰਦਾ, ਉਹ ਕਿਹੜੀ ਕੌਮ 'ਚੋਂ ਨਹੀਂ ਜੀ? ਉਹ ਸਾਡੀ ਕੌਮ 'ਚੋਂ ਨਹੀਂ ਹੈਗੇ, ਉਹ ਸਾਡੀ ਕੌਮ ਦੇ ਵੱਡੇ ਗਦਾਰ ਨੇ, ਔਰ ਜਿਹੜੇ ਸ਼ਹੀਦਾਂ ਦੇ ਪਰਿਵਾਰਾਂ ਨੂੰ ਅੱਜ ਗਾਲਾਂ ਕੱਢ ਕੇ ਗਦਾਰ ਕਹਿੰਦੇ ਆ ਅਤੇ ਸਰਕਾਰੀਏ ਕਹਿੰਦੇ ਆ, ਉਹਨਾਂ ਜਿੱਡਾ ਗਦਾਰ ਦੁਨੀਆ 'ਚ ਕੋਈ ਨਹੀਂ ਗਾ। ਮੈਂ ਇੱਥੇ ਤੁਹਾਡੇ ਸਾਹਮਣੇ ਬਾਂਹ ਖੜੀ ਕਰਕੇ ਇਹ ਗੱਲ ਕਹਿੰਦਾ ਕਿ ਮੈਂ ਮੇਰੇ ਨਾਲ ਜਿੱਥੇ ਆਣ ਕੇ ਬਹਿਸ ਮਰਜ਼ੀ ਕਰ ਲਓ, ਜੇ ਆਪਦੇ ਪਿਓ ਜੀ ਦੇ ਅਤੇ ਜੇ ਆਪਦੇ ਪਿਓ ਦੇ ਨਹੀਂ ਜਦੋਂ ਫੇਰੇ ਦੇ ਤਾਂ ਜਿੰਨੀ ਮਰਜ਼ੀ ਭਕਾਈ ਕਰੋ, ਕੁੱਤੇ ਭਕਾਈ ਕਰਨ ਦਾ ਹਰ ਇੱਕ ਨੂੰ ਹੱਕ ਆ।